स्वागत है किसान वीरो तुहाडा सिदक डेयरी फार्मिंग दे विच। किसान वीरो अज जिहड़ी वीडियो बना रहे हैं ये शहर श्री मुक्तसर साहब, ये पंजाब का दसो जिला है। जिहड़े वीर बाहर तो वीडियो देखते हैं, हालांकि पंजाबी वीर तो जानते हैं श्री मुक्तसर साहब शहर के विचों, तो मंडेर कलोनी है दसो जिथे वीडियो बना रहे हैं, जिदे घरों वीडियो बना रहे हैं। बहुत सारे पशु पालक वीर जानते हैं भाई गोल्डी मंडेर जिदे घरों आप वीडियो बना रहे हैं। तो अज जी वीडियो बन रही है दोस्तों, मैं जिमें बई का जिक्र किया भी उन्होंने बहुते वीर जानते हैं, क्योंकि चंगे पशुओं का वीर शौकीन रहा। हरियाणे के बहुत सारिया मझा दुध तो लाइया खरीदा, खास करके मनजीत यादव के कोलों, कई नाग बई को दुध तो इतने जोड़े आए झोटियां आईया। पर अफसोस भी पिछले कुछ समय पहला जोड़ा वो बई जी होर अचानक जो सू विछोड़ा दे गए, जिदे करके परिवार को हमने पशु पालन का काम औखा हो गया। शौक ना सामभे पशु अज वेचने हैं, तो सबब भी यह जहाँ बनया दोस्तों भी मझा जिहड़ियां वो दो दो महीनों दियां गभण जां ढाई ढाई महीनों दियां सूईयां दुध सजरां जिन्ना, पर क्योंकि जो सामभण की दिक्कत आ गई तो हुण वेचने ये पैने ही है। सो अज की जिहड़ी वीडियो उहदे च इक तां इह वैड तोकड़ गभण है, ये तो बिना एक असर झोटी हरियाणे के मनजीत यादव को भी मझ आई सी जिदे मगरे कट्टी आई सी। एक झोटी सामने तुसी देख रहे हो दोस्तों, जिहड़ी सूई नू कुछ टाइम होया दुध बड़ा चंगा, डिटेल आपां दसांगे तुहानूं बाद दे विच। एक झोटी परले पासे तुसी देख सकते हो मार्किंग नीली रावी वाली है, तो तोकड़ गभण चेक पास। ये तो बिना एक बूरी मझ आ दोस्तों बाई दे, बड़े शौक नाल पहलां तो घर दे विच रखी हुई मझ सी, दुध बड़ा चंगा दे रही है, नाल बच्चा फीमेल काफ आ कट्टी है ये नाल। सो ये पांच नग तुहानू इस वीडियो च दिखाउणे आ, कारण वेचण दा तुहानू दस ही दित्ता दोस्तों, अचानक जिहड़ी कोई मुसीबत आउंदी है जां कोई मजबूरी बन जांदी उहदे करके वेचणे आ, जानकारी दिंदे जावांगे। रेट वीडियो च हो बेनती है भी जिहनू इस रेट जी दे हिसाब ते पशु जचदे होणगे उह वीर फोन करिओ जे, नंबर स्क्रीन ते मैं एक चला दूंगा। शुरुआत करांगे दोस्तों, ये जरसी पक्ष च पैंदी वैड है, इस टाइम ये गभण है, चार महीनों की यह गभण है, पंजवा महीना इनू लगा है, दस किलो ये थले दुध है। रेट जिहड़ा रखिया वो 40,000 रुपए है। खोली वीरे नू तोर के तुहानू दिखा रहे दसो, क्रॉस जर्सी दे विच इनू मन्नांगे, हाइट चंगी है। सो दुध 10 किलो ये थले 10 लीटर तुसी मान लो दोवां टाइमां दा, पंजवा महीना लग गया, चारा की कन्फर्म चेक पास है। ढांचा तुसी इहदा देख सकते हो, हवाना साफ सुथरा दिसदा, लिया वीरे वापस। सो इहदा रेट 40,000 रुपए डिमांड जिहड़ी उह रखी है। जिहनू पसंद आवे दोस्तो तां गभण तुसी बेशक इत्थों चेक करवा लिओ, आपदा डॉक्टर वीर भावें नाल ले आयो जी, इको थां ते बधे रहिंदे आ पशु दोस्तो, स्ट्रक्चर तुहानू इदां ही दिसणगे इहनां दे। तो इहदा रेट 40,000 रुपए जिहड़ा उह डिसाइड कीता, बाकी मौके ते मानतान हो जांदा हुंदा। ढांचा इहदा तुसी वीडियो चो देख सकदे हो, थण हवाना वी जदों हुण साइड नूं जाऊ तां इदां दा इहदा जिहड़ा उह थण हवाना दिसदा। इह तों बिना इक असर झोटी आ दोस्तो, ਇਹ ਵੀ ਫੋਰ ਸੇਲ ਆ, ਤੇ ਇਹਦਾ ਰੇਟ ਜਿਹੜਾ ਰੱਖਿਆ ਉਹ 60,000 ਰੁਪਏ ਰੱਖਿਆ। ਹਰਿਆਣੇ 'ਚੋਂ ਮੈਂ ਦੱਸਿਆ ਸੀਗਾ ਵੀ ਮਨਜੀਤ ਯਾਦਵ ਬਾਈ ਕੋਲੋਂ ਮੱਝ ਆਈ ਸੀ ਵੀਰ ਕੋਲ ਗੋਲਡੀ ਕੋਲ, ਅਤੇ ਉਸ ਮੱਝ ਨਾਲ ਇਹ ਕੱਟੀ ਆਈ ਸੀਗੀ। ਸੋ ਇਹ ਅਸਰ ਝੋਟੀ ਹੈ, ਦੋ ਦੰਦ ਹੈ, ਬਾਕੀ ਇਹ ਵੀਰ ਜਿਹੜਾ ਇੱਥੇ ਨਾਲ ਪਰਿਵਾਰ ਦੇ ਇੱਥੇ ਪਸ਼ੂ ਪਾਲਣ ਦਾ ਕੰਮ ਕਰਦਾ, ਦੰਦ ਇਹ ਨਹੀਂ ਦੇਖੇ ਹੈ, ਅਸੀਂ ਦੰਦ ਨਹੀਂ ਦੇਖੇ। ਜਿਹੜਾ ਵੀਰ ਖਰੀਦਣਾ ਚਾਹੇ ਉਹ ਦੰਦੋਂ ਚੈੱਕ ਕਰ ਲੂਗਾ ਆ ਕੇ। ਸੋ ਇਹਦਾ ਰੇਟ 60,000 ਹੈ, ਇਹਨੂੰ ਤੋਰ ਕੇ ਦਿਖਾਉਣ ਦੀ ਲੋੜ ਨਹੀਂ, ਇੱਥੇ ਖੜ੍ਹੀ ਨੂੰ ਦੇਖ ਲਓ, ਇੱਦਾਂ ਦਾ ਇਹਦਾ ਸਿੰਗ ਆ, ਬਿਲਕੁਲ ਹੀ ਨਾਲ ਮੁੜਿਆ ਹੋਇਆ ਸਿੰਗ ਦੱਸੋ, ਅਤੇ 60,000 ਰੁਪਏ ਦੀ ਡਿਮਾਂਡ ਹੈ। ਇਹਦੂ ਅੱਗੇ ਜਿਹੜੀ ਝੋਟੀ ਹੈ ਇਹਨੂੰ ਲਗਭਗ ਸੂਈ ਨੂੰ 2.5 ਮਹੀਨੇ ਹੋ ਗਏ, ਰੇਦੂ ਬੁੱਲ ਦੀ ਧੀ ਹੈ। ਇਸ ਟਾਈਮ ਜਿਹੜਾ ਦੁੱਧ ਆ ਉਹ 14 ਲੀਟਰ ਤੋਂ ਬਾਹਰ ਹੈ, ਬੱਚਾ ਇਹਦੇ ਨਾਲ M51 ਦਾ ਮੇਲ ਕਾਫ ਹੈ, ਕੱਟੇ ਨੂੰ ਇਹਨੇ ਜਨਮ ਦਿੱਤਾ। ਵੈਸੇ ਤਾਂ ਦੱਸੋ ਇਹ 1.5 ਮਹੀਨੇ ਦੇ ਆਸ ਪਾਸ ਗੱਭਣ ਵੀ ਹੈ, M51 ਬੁੱਲ ਦਾ ਦੁਬਾਰਾ ਸੀਮਣ ਇਹਦੇ ਲੱਗਾ ਹੋਇਆ, ਪਰ ਖਾਲੀ ਮੰਨ ਕੇ ਸੌਦਾ ਕਰਨਾ ਹੋਇਆ ਉਵੇਂ ਕਰ ਲਿਓ ਜੇ, ਜੇ ਕੋਈ ਵੀਰ ਖਰੀਦਦਾ ਤਾਂ ਉਦੋਂ ਬਾਅਦ 'ਚ ਧਿਆਨ 'ਚ ਰੱਖ ਲਿਓ। ਲਗਭਗ 1.5 ਮਹੀਨੇ ਦੇ ਆਸ ਪਾਸ ਹੋ ਗਿਆ ਇਹਨੂੰ AI ਇਹਦੀ ਹੋਈ ਨੂੰ, 2.5 ਮਹੀਨੇ ਹੋ ਗਏ ਇਹਨੂੰ ਸੂਈ ਨੂੰ, ਦੁੱਧ 14 ਲੀਟਰ ਆ, ਅਤੇ 1.5 ਲੱਖ ਰੁਪਏ ਡਿਮਾਂਡ ਹੈ। ਇਹ ਤੋਰ ਕੇ ਦਿਖਾਵਾਂਗੇ ਬਾਈ ਖੋਲੀ ਨੂੰ, ਸੋਹਣੀ ਝੋਟੀ ਦੱਸੋ, ਚੰਗੇ ਕੱਦ ਕਾਠ ਦੀ, ਬਿਲਕੁਲ ਕੁੰਡੇ ਸਿੰਘ ਦੀ ਝੋਟੀ ਹੈ, ਬੱਚਾ ਇਹਦੇ ਨਾਲ ਮੇਲ ਕਾਫ ਹੈ, ਕੱਟੇ ਨੂੰ ਇਹਨੇ ਜਨਮ ਦਿੱਤਾ, ਚੰਗਾ ਕੱਦ, ਥਣ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ ਦੱਸੋ, ਹਵਾਨਾ ਜਿਹੜਾ ਉਹ ਵੀ ਦੇਖ ਲਓਗੇ, ਹੁਣ ਵੀ ਚੰਗਾ ਹਵਾਨਾ ਦਿਖਾਉਂਦੀ ਹੈ ਵੀਡੀਓ ਜਿਹੜੀ ਬਣ ਰਹੀ ਹੈ, ਲਗਭਗ ਟਾਈਮ 3 ਦੇ ਆਸ ਪਾਸ ਦਾ, ਛੋਟੇ ਸਿੰਘ ਦੀ ਹੈ ਬਿਲਕੁਲ।
हाइट लेंथ इहदी फुल है, डिमांड 1.5 लाख है। इहदा ममूली जिहा बहिणी वाले पासे दा मूरला थन थोड़ा निक्का दिखाउंदी है, पर दुध चवाई दे विच बराबर दा दुध है। वह इस वीर तो ही पुछया जिहड़ा भाई तोर के दिखा रहा। बाकी कई बार जिवें बच्चा नेड़े वधदा तो उवें भी पशु कई बार मूँह मार जांदा। सो इहदे नाल इह मेल काफ है दसो जिहड़ा नाल खड़ा है। ਝੋਟੀ ਦਾ ਢਾਂਚਾ ਤੁਸੀਂ ਦੇਖ ਲਓ ਹਰਿਆਣੇ ਦੇ ਵਿੱਚੋਂ, ਮੈਂ ਜਿਵੇਂ ਬਾਈ ਦਾ ਦੱਸਿਆ ਸੀਗਾ ਵੀ ਮਨਜੀਤ ਯਾਦਵ ਤੋਂ ਬਹੁਤ ਸਾਰੀਆਂ ਮੱਝਾਂ ਵੀਰ ਕੋਲ ਆਈਆਂ, ਚੰਗੀਆਂ ਮੱਝਾਂ ਖਰੀਦੀਆਂ ਬਾਈ ਨੇ ਗੋਲਡੀ ਨੇ ਆਪ। ਸੋ ਹੁਣ ਦੱਸੋ ਇਹ ਝੋਟੀ ਜਿਹੜੀ ਇਹਦਾ ਰੇਟ 1.5 ਲੱਖ ਰੁਪਇਆ ਮੈਂ ਪਹਿਲਾਂ ਦੱਸ ਚੁੱਕਿਆ, ਅਤੇ ਦੁੱਧ ਇਹਦੇ ਥੱਲੇ 14 ਲੀਟਰ ਇਸ ਟਾਈਮ ਹਾਜ਼ਰ ਹੈ। ਸੋ ਚੰਗੇ ਕੱਦ ਕਾਠ ਦੀ ਸੁਨੱਖੀ ਝੋਟੀ ਹੈ ਹਰੇਕ ਪੱਖ ਤੋਂ ਇਹ ਬੱਚਾ। ਅਤੇ ਦੁਬਾਰਾ ਫਿਰ ਏ ਆਈ ਜਿਹੜੀ ਕੀਤੀ ਹੈ ਉਹ M51 ਬੁੱਲ ਦੀ ਕੀਤੀ ਹੈ। ਇੱਥੇ ਨੇੜੇ ਦੇ ਪਿੰਡ ਤੋਂ ਬਾਈ ਡਾਕਟਰ ਸਾਹਿਬ ਹੈਗੇ ਆ ਜਿਨ੍ਹਾਂ ਦਾ ਸਹਿਚਾਰ ਸੀਗਾ ਗੋਲਡੀ ਬਾਈ ਨਾਲ, ਅਤੇ ਉਹ ਹੀ ਇੱਥੇ ਏ ਆਈ ਦੀ ਜਿਹੜੀ ਉਹ ਪ੍ਰੈਕਟਿਸ ਕਰਦੇ ਆ। ਸੋ ਇਹ ਤੋਂ ਬਿਨਾਂ ਇੱਕ ਝੋਟੀ ਹੋਰ ਦੱਸੋ ਸਾਹਮਣੇ ਤੁਸੀਂ ਦੇਖ ਲਓ, 2 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ, ਸੀਮਨ ਲੱਗਾ ਟੈਂਕ ਬੁੱਲ ਦਾ, ਦੁੱਧ 8 ਕਿਲੋ ਦੋਨਾਂ ਟਾਈਮਾਂ ਦਾ ਦੇ ਰਹੀ ਹੈ। ਡਿਮਾਂਡ ਇਹਦੀ ਜਿਹੜੀ ਬਾਈ ਹੋਰਾਂ ਨੇ ਰੱਖੀ ਹੈ ਉਹ 90,000 ਰੁਪਏ ਹੈ। ਸੋ 90,000 ਰੇਟ, 2 ਮਹੀਨਿਆਂ ਦੀ ਗੱਭਣ ਚੈੱਕ ਪਾਸ, 8 ਕਿਲੋ ਦੁੱਧ ਹੈ ਬਾਈ, ਖੋਲ੍ਹ ਕੇ ਤੋਰਦੀ ਇਹਨੂੰ ਵੀ। ਸੋ ਇਹਦਾ ਰੇਟ 90,000 ਜਿਹੜੀ ਤੁਸੀਂ ਅੱਗੇ ਝੋਟੀ ਦੇਖ ਰਹੇ ਹੋ, ਟੈਂਕ ਬੁੱਲ ਤੋਂ ਇਸ ਟਾਈਮ ਪ੍ਰੈਗਨੈਂਟ ਹੈ। ਚੈੱਕ ਪਾਸ ਆ ਦੱਸੋ, ਜਿਹਨੇ ਲਿਜਾਣੀ ਆ ਉਹ ਕਰਵਾ ਸਕਦਾ, ਬਾਅਦ 'ਚ ਕਿਸੇ ਗੱਲੋਂ ਲਾਂਭਾ ਨਾ ਬਣੇ ਤਾਂ ਇੱਥੋਂ ਚੈੱਕ ਕਰਵਾ ਕੇ ਲਿਜਾਇਓ। ਢਾਂਚਾ ਇਹਦਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਸਕਦੇ ਹੋ। ਜਿਵੇਂ ਮੈਂ ਪਹਿਲਾਂ ਦੱਸਿਆ ਬਹੁਤਾ ਟਾਈਮ ਪਸ਼ੂ ਵੱਧਦੇ ਹੀ ਰਹਿੰਦੇ ਇੱਕੋ ਥਾਂ 'ਤੇ, ਤਾਂ ਉਹਦੇ ਕਰਕੇ ਸਟਰਕਚਰ ਇਹਨਾਂ ਦੇ ਜਦੋਂ ਓਪਨ ਥਾਵਾਂ 'ਤੇ ਜਾਣਗੇ ਉਦੋਂ ਹੀ ਖੁੱਲ੍ਹਣੇ ਆ। ਸਿੰਗ ਦੀ ਸ਼ੇਪ ਦੇਖ ਸਕਦੇ ਹੋ ਦੱਸੋ, ਅੱਖ ਜਿਹੜੀ ਉਹਦੇ 'ਚੋਂ ਸੈਂਟਰ ਜਿਹੜਾ ਉਹ ਨੀਲਾ ਦਿਸੂਗਾ, ਬਾਕੀ ਜਿਹੜਾ ਰੰਗ ਆ ਅੱਖ ਦਾ ਉਹ ਤੁਹਾਡੇ ਸਾਹਮਣੇ ਹੈ। ਲੈ ਚੱਲ। ਸੋ ਜੇ ਥਣ ਥੁਣ ਦੀ ਗੱਲ ਕਰਦੇ ਹਾਂ ਦੱਸੋ, ਤਾਂ ਥਣ ਦਾ ਸਾਈਜ਼ ਬਹੁਤ ਸੋਹਣਾ, ਅੱਗੋਂ ਵੀ ਪਿਛਲੇ ਥਣ ਵੀ ਬਰਾਬਰ ਦੇ ਹੈ। ਸੋ ਵੈਸੇ ਮਾਰਕਿੰਗ ਜਿਹੜੀ ਉਹ ਪ੍ਰੋਪਰ ਹੈ, ਪਰ ਸਟਰਕਚਰ ਵੀ ਜਿਹੜਾ ਉਹ ਤੁਸੀਂ ਇਹਦਾ ਦੇਖ ਸਕਦੇ ਹੋ। ਸੋ ਟੈਂਕ ਬੁੱਲ ਤੋਂ ਇਸ ਟਾਈਮ ਗੱਭਣ। ਇਹਦੂ ਅੱਗੇ ਬੂਰੀ ਮੱਝ ਹੈ, ਇਹ ਬਾਈ ਦੇ ਘਰ ਦੀ ਮੱਝ ਹੈ। ਇਹਦੇ ਥੱਲੇ ਦੁੱਧ ਇਸ ਟਾਈਮ ਜਿਹੜਾ ਹਾਜ਼ਰ ਹੈ ਉਹ ਦੱਸੋ 16 ਲੀਟਰ ਹੈ। ਸੋ ਮਿਹਨਤੀ ਵਾਲਾ 16 ਲੀਟਰ ਇਸ ਟਾਈਮ ਦੁੱਧ ਦੇ ਰਹੀ ਹੈ। ਸੂਆ ਇਹ ਚੌਥਾ ਸੂਈ ਹੈ ਮੱਝ। ਇਹਦੇ ਨਾਲ ਬੱਚਾ ਜਿਹੜਾ ਉਹ ਕੱਟੀ ਹੈ, ਕੱਟੀ ਇਹਦੇ ਨਾਲ 1470 ਦੱਸਦੀ ਹੈ, ਅਤੇ ਇਸ ਮੱਝ ਥੱਲੇ ਦੁੱਧ 16 ਲੀਟਰ ਇਸ ਟਾਈਮ ਹਾਜ਼ਰ ਹੈ। ਇਹਦੇ ਨਾਲ ਕੱਟੀ ਦੱਸੋ, ਅਤੇ ਕੱਟੀ ਜਿਹੜੀ ਉਹ ਮੱਝ ਜਿਹੜੀ ਉਹ ਲਗਭਗ ਅੰਦਾਜ਼ਾ ਜਿਹਾ ਵੀ 1.5 ਤੋਂ 2 ਮਹੀਨਿਆਂ ਦੇ ਵਿੱਚ ਸੂਈ ਇਹ ਮੱਝ ਨੂੰ ਟਾਈਮ ਹੋ ਗਿਆ। ਡਿਮਾਂਡ 1,25,000 ਰੁਪਏ, 1.25 ਲੱਖ ਰੁਪਇਆ ਡਿਮਾਂਡ ਹੈ, ਤੋਰ ਦਿਓ। ਸੋ ਕੱਟੀ ਇਹਦੇ ਨਾਲ ਆ ਦੱਸੋ, ਇਹ ਕੱਟੀ ਹੈ। ਢਾਂਚੇ ਦੀ ਮੱਝ ਬੜੀ ਚੰਗੀ ਹੈ। ਮੈਂ ਜਿਹੜੀਆਂ ਵੀਡੀਓ ਪਹਿਲਾਂ ਬਣਾਈਆਂ ਉਹਨਾਂ 'ਚ ਵੀ ਗੱਲਬਾਈ ਨਾਲ ਹੁੰਦੀ ਸੀਗੀ ਵੀ ਇਹ ਇੱਦਾਂ ਦੀ ਮੱਝ ਸੀ ਵੀ ਜਿਹੜੀ ਇਹ ਸੋਚਿਆ ਸੀ ਵੀ ਆਪਾਂ ਵੇਚਣੀ ਨਹੀਂ, ਕਿਉਂਕਿ ਕੁਛ ਪਸ਼ੂ ਦਿਲ ਨੂੰ ਲੱਗਦੇ ਹੁੰਦੇ ਆ ਕਿਸੇ ਇਨਸਾਨ ਦੇ, ਅਤੇ ਇਹ ਉਹਨਾਂ 'ਚੋਂ ਹੈ। ਪਰ ਥੋੜ੍ਹੀ ਹੁਣ ਮਜਬੂਰੀ ਹੈ, ਬੱਚਾ ਜਿਹੜਾ ਉਹ ਵੀਰ ਦਾ ਉਹ 8ਵੀਂ ਕਲਾਸ 'ਚ ਪੜ੍ਹਦਾ, ਬੱਚੇ ਦੀ ਸਟੱਡੀ ਨਾ ਪ੍ਰਭਾਵਿਤ ਹੋਵੇ, ਤਾਂ ਉਹਦੇ ਲਈ ਇਹੀ ਸੋਚਿਆ ਵੀ ਪਸ਼ੂ ਘਟਾ ਦਿੱਤੇ ਜਾਣ। ਢਾਂਚਾ ਤੁਸੀਂ ਦੇਖ ਸਕਦੇ ਹੋ ਦੱਸੋ, ਥੋੜ੍ਹਾ ਡਰ ਕੇ ਤੁਰੂਗੀ ਕਿਉਂਕਿ ਉੱਪਰੇ ਬੰਦੇ ਤੋਂ ਪਸ਼ੂ ਡਰਦਾ ਬਾਈ, ਲਿਆ ਵਾਪਸ। ਸੋ ਮਿਲਕ ਵੇਨ ਬਹੁਤ ਚੰਗੀ ਆਉਂਦੀ ਹੈ ਦੱਸੋ ਮੱਝ ਦੇ, ਬੂਰੀ ਮੱਝ, ਦੁੱਧ ਇਸ ਟਾਈਮ ਹਾਜ਼ਰ 16 ਲੀਟਰ ਇਹਦੇ ਥੱਲੇ ਜਿਹੜਾ ਉਹ ਮਿਹਨਤੀ ਵਾਲਾ ਦੁੱਧ ਹੈਗਾ। ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ, ਇੱਥੋਂ ਜੇ ਹੁਣ ਆਪਾਂ ਵੀਡੀਓ ਦੇਖਦੇ ਹਾਂ ਦੱਸੋ ਤਾਂ ਥੋੜ੍ਹਾ ਜਿਹਾ ਕਬਹਿਣੀ ਵਾਲੇ ਪਾਸੇ ਪਿਛਲੇ ਪਾਸੇ ਦਾ ਥੋੜ੍ਹਾ ਫਰਕ ਦਿਸਦਾ ਹਵਾਨੇ ਦਾ, ਬਾਕੀ ਮਗਰ ਬੱਚਾ ਸੀ, ਹੋ ਸਕਦਾ ਉਵੇਂ ਹੋਵੇ। ਸੋ ਇਹ ਚੀਜ਼ ਤੁਸੀਂ ਧਿਆਨ 'ਚ ਪਹਿਲਾਂ ਰੱਖ ਲਓ ਜੇ। ਬਾਕੀ ਜਿਹੜੇ ਨਗ ਇਸ ਟਾਈਮ ਵਿਕਰੀ ਵਾਲੇ ਉਹ ਤੁਹਾਨੂੰ ਦਿਖਾਤੇ ਆ ਦੱਸੋ, ਰੇਟ ਸਾਰਿਆਂ ਦਾ ਦੱਸਤਾ ਵੀਰੇ। ਤੂੰ ਹੀ ਚੋਣਾ ਬੁਰੀ ਮੱਝ ਦੁੱਧ ਪਿਛਲੇ ਥਣਾਂ ਦੇ ਵਿੱਚ ਕਿਵੇਂ ਹੈ? ਠੀਕ ਹੈ, ਬਰਾਬਰ ਦਾ ਪਾਸਾ ਊਂ ਥੋੜ੍ਹਾ ਬਹੁਤ ਫਰਕ ਰੱਖਦੀ? ਠੀਕ ਹੈ। ਸੋ ਦੱਸੋ ਪਾਸੇ ਦਾ ਥੋੜ੍ਹਾ ਫਰਕ ਵੀਰ ਕਹਿੰਦਾ ਵੀ ਹੈਗਾ, ਪਰ ਦੁੱਧ ਬਰਾਬਰ ਹੈ ਜਿਹੜਾ ਵੀਰ ਚੋਂਦਾ ਇਹ, ਉਹ ਤੋਂ ਆਪਾਂ ਪੁੱਛਿਆ। ਬਾਕੀ ਜਿਹੜਾ ਵੀਰ ਖਰੀਦਣਾ ਆਊਗਾ ਉਹਨੇ 2 ਟਾਈਮ ਚੋਣਾ, ਕਿਉਂਕਿ ਰੇਟ ਜਿਹੜਾ ਉਹ ਅਸੀਂ ਤੁਹਾਨੂੰ ਦੱਸਦੇ ਹਾਂ, ਤਸੱਲੀ ਕਰਨਾ ਤੁਹਾਡਾ ਹੱਕ ਹੈ। ਸੋ ਇਹਦੇ ਨਾਲ ਇਹ ਕੱਟੀ, ਅਤੇ ਇਹਦੇ ਥੱਲੇ ਦੁੱਧ ਜਿਹੜਾ ਉਹ ਚੰਗਾ, ਅਤੇ ਰੇਟ ਤੁਹਾਨੂੰ ਦੱਸਦਾ 1.25 ਲੱਖ ਰੁਪਇਆ, 90,000 ਰੇਟ ਆ ਦੱਸੋ ਇਸ ਸਮਾਜ ਦਾ। ਇਹਦਾ ਰੇਟ ਜਿਹੜਾ ਉਹ 1.5 ਲੱਖ ਰੁਪਇਆ। ਅੱਗੇ ਇੱਕ ਝੋਟੀ ਖੜੀ ਹੈ, 60,000 ਡਿਮਾਂਡ ਹੈ, ਅਤੇ ਇੱਕ ਗਾਂ ਜਿਹਦੀ ਡਿਮਾਂਡ 40,000 ਹੈ। ਸੋ ਇਹ ਨਗ ਦੱਸੋ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਸੀ। ਬਹੁਤ ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਵਾਸਤੇ। ਪਸ਼ੂ ਜੀ ਨੂੰ ਜੱਚਦਾ, ਮਜਬੂਰੀ ਤੁਹਾਨੂੰ ਦੱਸਦੀ ਹੈ, ਬਾਕੀ ਤੁਸੀਂ ਸੌਦੇ ਆਪਦੀ ਸਮਝ ਨਾ ਕਰ ਲਿਓ। ਧੰਨਵਾਦ।